जो तुसी सोशल मीडिया ते इन्ना मीडिया नू एक अपनी फैमिली लाइफ नू पर्सनल लाइफ नू बच्चियां नू जवान बच्चे ने उस चीज नू लेके बाहर आ रहे हो ते तुसी कंप्लेंट ते एटलीस्ट एक पुलिस नू कोई लिखित च कंप्लेंट तो दो तुसी बाहर ते बहुत चौधरी बन जांदे हो वही तई फेर देंदे हो आम बंदियां दी रिपोर्ट डॉक्टर नू बुलांदे हो उन्हें शुगर टेस्ट करवांदे ਤੁਹਾਨੂੰ ਕਮਿਸ਼ਨ ਦਾ ਮਤਲਬ ਪਤਾ ਹੋਣਾ ਚਾਹੀਦਾ ਜੇ ਕਮਿਸ਼ਨ ਨੇ ਬੁਲਾਇਆ ਹੈ ਆਪਾਂ ਉਹਦਾ ਵਰਜਨ ਸੁਣ ਲਿਆ ਤੇ ਵਾਈਫ ਦਾ ਵਰਜਨ ਜਾਂ ਤੇ ਇਨ ਰਿਟਰਨ ਉਹਦਾ ਸਟੇਟਮੈਂਟ ਲੈ ਕੇ ਤੁਹਾਨੂੰ ਆਣੀ ਚਾਹੀਦੀ ਸੀ ਤੁਸੀਂ ਪੁਲਿਸ ਦੇ ਮੁਲਾਜ਼ਮ ਹੋ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਾਰਵਾਈ ਦਾ ਵਿਮੈਨ ਕਮਿਸ਼ਨ ਦਾ ਇਹ ਮਤਲਬ ਨਹੀਂ ਹੈ ਕਿ ਜੇ ਔਰਤ ਗਲਤ ਹੈ ਤੇ ਆਪਾਂ ਔਰਤ ਨੂੰ ਹੀ ਸਪੋਰਟ ਕਰਾਂਗੇ ਜੇ ਜੈਂਟ ਸਹੀ ਹੈ मेरी कमीशन जब तक इस देश में मैन कमीशन नहीं बनेगा मैं अपने पंजाब दे मुंडिया नू भी सपोर्ट कर दी रहांगी जे ओ सही नेते नाली उंदा एक और कंसर्न सी जो मैंने एक बड़ा वाजिब लगा कि मेरे मैडम जवान बच्चे हो गए ने मैं लाइफ एक बड़ा स्ट्रगल किता ते मैं अपने बच्चियां नू एक अच्छी एजुकेशन देन पिछे जो एक पेरेंट्स दा इंडियन साडे पेरेंट्स दा एक कंसर्न हुंदा है कि अप्पा खादा ਘੱਟ ਹੋਏ ਸਾਨੂੰ ਉਹ ਚੀਜ਼ ਨਾ ਮਿਲੀ ਹੋਈ ਪਰ ਆਪਾਂ ਆਪਣੇ ਬੱਚਿਆਂ ਨੂੰ ਅੱਛੀ ਲਾਈਫ ਦੇ ਸਕੀਏ ਪਰ ਲੇਡੀਜ਼ ਵੀ ਮੈਨੂੰ ਜੋ ਇੱਕ ਆਈਓ ਨੇ ਦੱਸਿਆ ਕਿ ਉਹਨਾਂ ਦੀ ਵਾਈਫ ਨਾਲ ਜਦੋਂ ਗੱਲ ਕੀਤੀ ਉਹਨੂੰ ਸਾਡੀ ਸਬ ਇੰਸਪੈਕਟਰ ਐਸਐਚਓ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹਨੇ ਐਗਰੀ ਕੀਤਾ ਉਹ ਤਿਆਰ ਸੀ ਕਿ ਠੀਕ ਹੈ ਇਹਨਾਂ ਚੀਜ਼ਾਂ ਨੂੰ ਸਮਝਣ ਨੂੰ ਤਿਆਰ ਸੀ ਪਰ ਸਾਲੀ ਦਾ ਬਹੁਤ ਇੰਪਲੈਂਸ ਸੀ ਗਾਇਕ ਲੈਬਰ ਹੈ ਸੈਨਪੁਰੀ ਅੱਜ ਮਹਿਲਾ ਕਮਿਸ਼ਨ ਮਰੀਸ਼ਾ ਗਲਾਟੀ ਦੇ ਜਿਹੜੀ ਆ ਉਹਨਾਂ ਦੇ ਦਫ਼ਤਰ ਅੱਜ ਵਿਸ਼ੇਸ਼ ਤੌਰ ਤੇ ਪੇਸ਼ ਹੋਏ ਤੇ ਉਹਨਾਂ ਨੇ ਆਪਣਾ ਜਿਹੜਾ ਪੱਖ ਰੱਖਿਆ ਦੱਸਦੀ ਹੈ ਕਿ ਲੈਬਰ ਸੈਨਪੁਰੀ ਦਾ ਜਿਹੜਾ ਘਰੇਲੂ ਜਿਹੜਾ ਝਗੜਾ ਚੱਲ ਰਿਹਾ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਜਿਸ ਦੇ ਚੱਲਦੇ ਜਿਹੜਾ ਮੀਡੀਆ ਦੇ ਵਿੱਚ ਕਾਫੀ ਜ਼ਿਆਦਾ ਹਾਈਲਾਈਟ ਹੋਇਆ ਸੀ ਜਦੋਂ ਇਸ ਮੌਕੇ ਜਿਹੜਾ ਅੰਦਰ ਗੱਲਬਾਤ ਕਰਕੇ ਜਦੋਂ ਲੈਬਰ ਹਸੈਨੀ ਬਾਹਰ ਨਿਕਲੇ ਤਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਨੀ ਚਾਹੀਦੀ ਤਾਂ ਉਹਨਾਂ ਨੇ ਸਪਸ਼ਟ ਤੌਰ ਤੇ ਮੀਡੀਆ ਨਾਲ ਕੋਈ ਵੀ ਗੱਲਬਾਤ ਕਰਨ ਤੋਂ ਇਨਕਾਰ ਕਰ ਦਿੱਤਾ ਤੇ ਉਹਨਾਂ ਦਾ ਕਹਿਣਾ ਸੀ ਕਿ ਮੇਰਾ ਘਰੇਲੂ ਮਾਮਲਾ ਹੈ ਇਹਨੂੰ ਮੀਡੀਆ ਦੇ ਵਿੱਚ ਨਾ ਸਾਲੋ ਉਹਨਾਂ ਦਾ ਸਪਸ਼ਟ ਤੌਰ ਤੇ ਇਹ ਵੀ ਕਹਿਣਾ ਸੀ ਕਿ ਮੀਡੀਆ ਨੇ ਜਿਹੜਾ ਹੁਣ ਤੱਕ ਜਿਹੜਾ ਹਾਈਲਾਈਟ ਕੀਤਾ ਤੇ ਜਿਹੜਾ ਝਗੜੇ ਦਾ ਵੱਡਾ ਕਾਰਨ ਵੀ ਮੀਡੀਆ ਬਣਿਆ ਹੋਇਆ ਜਦਕਿ ਦੂਜੇ ਪਾਸੇ ਮਨੀਸ਼ਾ ਗਲਾਟੀ ਨੇ ਸਪਸ਼ਟ ਤੌਰ ਤੇ ਕਿਹਾ ਹੈ ਕਿ ਇਸ ਮਾਮਲੇ ਦਾ ਉਹਨਾਂ ਨੇ ਮੀਡੀਆ ਨੂੰ ਦੇਖ ਕੇ ਜਿਹੜਾ ਸੋ ਮੋਟੋ ਲਿਆ ਸੀਗਾ ਤੇ ਉਹਨੂੰ ਵਿਸ਼ੇਸ਼ ਤੌਰ ਤੇ ਅੱਜ ਜਿਹੜਾ ਲੈਬਰ ਸੈਨਪੁਰੀ ਨੂੰ ਬੁਲਾਇਆ ਸੀ ਨੋਟਸ ਦਿੱਤਾ ਸੀ ਤੇ ਉਹਦੀ ਪਤਨੀ ਨੂੰ ਵੀ ਨੋਟਸ ਦਿੱਤਾ ਸੀ ਪਰ ਉਹਦੀ ਪਤਨੀ ਨੇ ਕੋਈ ਜਿਹੜਾ ਬੀਪੀ ਵਧਣ ਦਾ ਬਹਾਨਾ ਲਾ ਕੇ ਅੱਜ ਜਿਹੜਾ ਇੱਥੇ ਪਹੁੰਚਣ ਤੋਂ ਇਨਕਾਰ ਕਰ ਦਿੱਤਾ ਜਦਕਿ ਲੈਬਰ ਸੈਨਪੁਰੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਨੇ ਆਪਣਾ ਜਿਹੜਾ ਪੱਖ ਰੱਖਿਆ ਤੇ ਉਹਨਾਂ ਦਾ ਸਪਸ਼ਟ ਤੌਰ ਤੇ ਕਹਿਣਾ ਸੀ ਕਿ ਉਹਨਾਂ ਦੀ ਹੁਣ ਤੱਕ ਜਿਹੜੀਆਂ ਜ਼ਿਆਦਾਤਰ ਜਿਹੜੀ ਜਾਇਦਾਦਾਂ ਉਹਨਾਂ ਦੀ ਪਤਨੀ ਤੇ ਬੱਚਿਆਂ ਦੇ ਨਾਮ ਆ ਤੇ ਨਾਲ ਮਨੀਸ਼ਾ ਗਲਾਟੀ ਨੇ ਇਸ ਗੱਲ ਦਾ ਵੀ ਇਤਰਾਜ਼ ਉਠਾਇਆ ਕਿ ਮੀਡੀਆ ਵੱਲੋਂ ਜਿਸ ਤਰ੍ਹਾਂ ਉਹਨਾਂ ਦੇ ਬੱਚਿਆਂ ਦੇ ਫੇਸ ਦਿਖਾਏ ਗਏ ਨੇ ਇਹਨੂੰ ਲੈ ਕੇ ਜਿਹੜਾ ਅਵਾਰਡ ਕਰਨਾ ਚਾਹੀਦਾ ਕਿਉਂਕਿ ਛੋਟੇ ਬੱਚੇ ਨੇ ਤੇ ਮੀਡੀਆ 'ਚ ਹਾਈਲਾਈਟ ਹੋਏ ਨੇ ਤੇ ਉਹਨਾਂ ਦਾ ਸਪਸ਼ਟ ਤੌਰ ਤੇ ਇਹ ਵੀ ਕਹਿਣਾ ਸੀ ਕਿ ਉਹਨਾਂ ਦੀ ਪਤਨੀ ਵੱਲੋਂ ਹਲੇ ਤੱਕ ਕੋਈ ਵੀ ਪੁਲਿਸ ਨੂੰ ਜਿਹੜੀ ਆ ਲਿਖਤੀ ਸ਼ਿਕਾਇਤ ਨਹੀਂ ਕੀਤੀ ਗਈ ਇਸ ਲਈ ਇਸ ਮਾਮਲੇ 'ਚ ਜਿਹੜਾ ਉਹਨਾਂ ਦੋਨਾਂ ਪੱਖਾਂ ਨੂੰ ਜਿਹੜਾ ਸੁਣਨ ਤੋਂ ਬਾਅਦ ਜਿਹੜਾ ਕੋਈ ਫੈਸਲਾ ਸੁਣਾਇਆ ਜਾਊਗਾ ਪਰ ਉਹਨਾਂ ਨੇ ਸਪਸ਼ਟ ਤੌਰ ਤੇ ਇਹ ਜ਼ਰੂਰ ਕਿਹਾ ਹੈ ਕਿ ਕਿਤਨਾ ਕਿਤੇ ਇਸ ਮਾਮਲੇ ਦੇ ਵਿੱਚ ਜ਼ਰੂਰ ਜਿਹੜਾ ਹਾਈਲਾਈਟ ਹੋਣ ਕਰਕੇ ਜਿਹੜਾ ਇਹ ਮਾਮਲਾ ਜਿਹੜਾ ਜ਼ਿਆਦਾ ਵਿਗੜ ਗਿਆ ਕਿਉਂਕਿ ਉਹਦੇ ਨਾਲ ਇੱਕ ਉਹਨਾਂ ਦੀ ਸਾਲੀ ਦਾ ਵੀ ਜਿਹੜਾ ਨਾਮ ਇਸ ਮਾਮਲੇ ਦੇ ਜਿਹੜਾ ਲੈਬਰ ਸੈਨਪੁਰੀ ਸਾਲੀ ਆ ਉਹਦਾ ਨਾਮ ਜਿਹੜਾ ਵੱਜ ਰਿਹਾ ਤੇ ਉਹਨਾਂ ਦਾ ਕਹਿਣਾ ਹੈ ਕਿ ਝਗੜੇ ਦਾ ਕਾਰਨ ਵੀ ਉਹਨਾਂ ਦੀ ਜਿਹੜੀ ਪਤਨੀ ਦੀ ਸਿਸਟਰ ਆ ਉਹਦੇ ਕਰਕੇ ਹੋ ਰਿਹਾ ਦੇਖੋ ਉਹਨਾਂ ਦੀ ਵਾਈਫ ਤੇ ਆਈ ਨਹੀਂ ਉਹਨੇ ਐਕਸਪਲੇਨੇਸ਼ਨ ਭੇਜਤੀ ਜੀ ਕਿ ਮੇਰੀ ਸ਼ੂਗਰ ਵਧੀ ਹੋਈ ਹੈ ਮੈਂ ਵੀ ਹੋ ਸਕਦਾ ਹੈ ਉਹ ਠੀਕ ਕਹਿ ਰਹੇ ਹੋਣ ਪਰ ਇੱਕ ਇਹਦੇ ਵਿੱਚ ਇੱਕ ਗੱਲ ਸਾਹਮਣੇ ਆਈ ਹੈ ਕਿ ਉਹਨਾਂ ਨੇ ਆਪਣੀ ਕੋਈ ਸਟੇਟਮੈਂਟ ਕੰਪਲੇਂਟ ਪੁਲਿਸ ਨੂੰ ਨਹੀਂ ਦਿੱਤੀ ਜੇ ਤੁਸੀਂ ਸੋਸ਼ਲ ਮੀਡੀਆ ਤੇ ਇੰਨਾ ਮੀਡੀਆ ਨੂੰ ਇੱਕ ਆਪਣੀ ਫੈਮਿਲੀ ਲਾਈਫ ਨੂੰ ਪਰਸਨਲ ਲਾਈਫ ਨੂੰ ਬੱਚਿਆਂ ਨੂੰ ਜਵਾਨ ਬੱਚੇ ਨੇ ਉਸ ਚੀਜ਼ ਨੂੰ ਲੈ ਕੇ ਬਾਹਰ ਆ ਰਹੇ ਹੋ ਤੇ ਤੁਸੀਂ ਕੰਪਲੇਂਟ ਤੇ ਐਟਲੀਸਟ ਇੱਕ ਪੁਲਿਸ ਨੂੰ ਕੋਈ ਲਿਖਿਤ ਚ ਕੰਪਲੇਂਟ ਤਾਂ ਦੋ ਜੇ ਤੁਹਾਨੂੰ ਲੱਗ ਰਿਹਾ ਤੁਹਾਡੇ ਨਾਲ ਜਾਤੀ ਹੋਈ ਹੈ ਫਿਰ ਉਸ ਤੋਂ ਬਾਅਦ ਕਮਿਸ਼ਨ ਬੁਲਾ ਰਿਹਾ ਤੁਹਾਨੂੰ ਤੁਸੀਂ ਤੁਹਾਡੇ ਕੋਲ ਕੱਲ ਤੁਹਾਨੂੰ ਸੰਬੰਧ ਭੇਜੇਗੇ ਅੱਜ ਉਹ ਇੱਥੇ ਉਪਸਥਿਤ ਸੀ ਆਪਣੇ ਕੁਛ ਨਾਲ ਕੁਲੀਗਸ ਨੂੰ ਲੈ ਕੇ ਆਏ ਹੋਏ ਸਨ ਤੇ ਵਾਈਫ ਉਹਨਾਂ ਦੀ ਆਈ ਨਹੀਂ ਜੀ ਕਿ ਮੇਰੀ ਸ਼ੂਗਰ ਵਧੀ ਹੋਈ ਹੈ ਤੇ ਖੈਰ ਆਪਾਂ ਜਿਹੜੇ ਆਈਓ ਸੀ ਉਹਦੀ ਕਲਾਸ ਲਗਾਈਏ ਕਿ ਜੇ ਸ਼ੂਗਰ ਵਧੀ ਹੋਈ ਸੀ ਤੁਸੀਂ ਬਾਹਰ ਤੇ ਬਹੁਤ ਚੌਧਰੀ ਬਣ ਜਾਂਦੇ ਹੋ ਵਹੀ ਤਾਂ ਹੀ ਫੇਰ ਦਿੰਦੇ ਹੋ ਆਮ ਬੰਦਿਆਂ ਦੀ ਰਿਪੋਰਟ ਡਾਕਟਰ ਨੂੰ ਬੁਲਾਉਂਦੇ ਉਹਦੀ ਸ਼ੂਗਰ ਟੈਸਟ ਕਰਵਾਉਂਦੇ ਤੁਹਾਨੂੰ ਕਮਿਸ਼ਨ ਦਾ ਮਤਲਬ ਪਤਾ ਹੋਣਾ ਚਾਹੀਦਾ ਜੇ ਕਮਿਸ਼ਨ ਨੇ ਬੁਲਾਇਆ ਹੈ ਆਪਾਂ ਉਹਦਾ ਵਰਜਨ ਸੁਣ ਲਿਆ ਤੇ ਵਾਈਫ ਦਾ ਵਰਜਨ ਜਾਂ ਤੇ ਇਨ ਰਿਟਰਨ ਉਹਦਾ ਸਟੇਟਮੈਂਟ ਲੈ ਕੇ ਤੁਹਾਨੂੰ ਆਣੀ ਚਾਹੀਦੀ ਸੀ ਤੁਸੀਂ ਪੁਲਿਸ ਦੇ ਮੁਲਾਜ਼ਮ ਹੋ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਾਰਵਾਈ ਦਾ ਤੇ ਖੈਰ ਆਪਾਂ ਉਹਨੂੰ ਸੁਣਿਆ ਉਹਨਾਂ ਦਾ ਇਹ ਕਹਿਣਾ ਸੀ ਕਿ ਉਹਨਾਂ ਦੀ ਸਿਸਟਰ ਇਨ ਲਾਅ ਸਾਲੀ ਦਾ ਬਹੁਤ ਜ਼ਿਆਦਾ ਇਨਫਲੂਐਂਸ ਹੈ ਉਹਨਾਂ ਦੀ ਲਾਈਫ ਵਿੱਚ ਬਹੁਤ ਟਾਈਮ ਤੋਂ ਸਫ਼ਰ ਕਰ ਰਹੇ ਨੇ ਉਹ ਰੋ ਪਿਆ ਮੈਨੂੰ ਬਹੁਤ ਦੁੱਖ ਲੱਗਾ ਹੈ
कि एक जवान बच्चे ने परिवार इस टाइम कितने जा रहे हैं जे एक साली का इन्फ्लुएंस लेके उन्होंने अपनी वाइफ के बारे च ज्यादा कुछ जो सोशल मीडिया से देखने चाह रहे हैं एक प्रोमिनेंट बंदे की लाइफ नू लेके और मैं इस चीज नू समझदी हां कि जो एक तुसी पब्लिक फिगर बन जाते हो तुसी एक तुहाडे पिछे एक संघर्ष भी छुपया हुंदा उस बंदे का और परसनल लाइफ विच जो ये चीजा बा परिवारिक मैंबरस बड़ा परसनल हुंदा है व्याह दे विच एक वाइफ ते सिर्फ बच्चे और जो ये सालिया साले रिश्ते है खुजे एक इन्फ्लुएंस अपना वधा देंदे ने जो इंसान सफलता की सीढ़ी ते चढ़दा है ते उत्थे दरारा पैनिया वाजिब ने ते मैनू इन्दे च दुख है उन्हां दी वाइफ आई नहीं पर अपा इंस्ट्रक्शंस और रो पिया कि अपने बच्चियां नू मिलना चाहुंदा है एक कंसर्न एक दर्द नजर आया। विमेन कमीशन दा ए मतलब नहीं है कि जे औरत गलत है ते अपा औरत नू ही सपोर्ट करांगे जे जेंट सही है ते मेरी कमीशन जब तक इस देश च मैन कमीशन नहीं बनेगा मैं अपने पंजाब दे मुंडिया नू भी सपोर्ट कर दी रहांगी जे ओ सही ने ते इस करके अपा पार्शल बिल्कुल नहीं होवांगे इस मामले च। अज एसीपी क्राइम जलंधर नू इंस्ट्रक्शंस दे दित्तियां जाणगियां हुणे कि वाइफ ते बच्चियां नू इमीडिएटली एसडीएम दी ड्यूटी लगाई जाएगी काउंसलिंग वास्ते। एक उहनां दी एक डिमांड सी कि साडी प्राइवेसी नू मैडम तुसी ऑर्डर करो बरकरार रख्या जाए ते सारी मीडिया नू भी दरखास्त है कि ए एक कमीशन वालों थानू भी एक रिक्वेस्ट भी कीती जांदी है आपां हिदायत भी दांगे कि एक प्रोमिनेंट बंदा अपनी प्राई कुछ चैनल बहुत ज्यादा रोज उनकी बच्ची का चेहरा ढके बिना एक जवान बच्ची का वर्जन दिखा रहे ने उन्हें उनके उत्ते बड़ा कड़ा एतराज जताया है जो बीइंग है उनके फादर सानू बिल्कुल और कमीशन भी इस चीज नू सपोर्ट करता है कि इस तरह नहीं होना चाहिए तो मीडिया नू भी थोड़ी जी अपनी मर्यादा का ध्यान रखना चाहिए जे कुछ चैनल एक इस फैमिली दा एक सच सामने लेके आ रहे ने पर दोनों धड़िया नू सुनन जरूर और बच्चियां दी देखदे हुए एक प्राइवेसी नू भी बरकरार रखन। उम्मीद कर दियां कि इस परिवार दी जड़ी भी थोड़ी बहुत खटपट है उनू कमीशन समेट लेगा सहयोग करांगे इंस्ट्रक्शंस दे दित्तियां जा रही ने कि इन्हां दोवां परिवारां नू क्योंकि लिखित पुलिस कोल भी हाले कोई कंप्लेंट नहीं है एक कमीशन पूरी कोशिश करेगा कि इस मसले नू सुलझा दे। सिर्फ क्योंकि साडे समाज विच अज भी 30-40% फैमिलियां दी लेडीज एदां दी हैगियां ने हाई प्रोफाइल ले लो मिडिल क्लास ले लो लोअर मिडिल क्लास ले लो जड़ी समाज दे डर तो सामने ही नहीं आना चाहदियां अपना दर्द ही नहीं छुपाना चाहदियां सिर्फ इन्हां लोकां दे तुसी जे आपां इन्हां लोकां दे मैटर भी ना चुकीए ते कौन कौन हल्लाशेरी देगा कौन वुमेन कम्युनिटी नू सपोर्ट करेगा तुहाडा मीडिया दा भी फिर कोई रोल नहीं रह जाएगा जे कमीशन सू मोटो लैंदा है ते मीडिया क्या ही दिखांदा है तुसी आम आदमी दा ता दिखांदा ही नहीं बहुत घट ही रेयर तुहाडी नजरां तो भी आंदे होणगे तुहाडी पकड़ च नहीं आ सकते पूरे पंजाब दे मैटर हर फैमिली च 10-4, 7-6-7 फैमिलियां सफर कर रही ने इस टाइम कोविड दी सिचुएशन नाल ते जरूरी नहीं है सारे मैटर मीडिया दी नजर च भी आ किस लिए लेके आंदे हो तुसी कि लोकां नू हल्लाशेरी भी मिले और समाज नू एक पिक्चर भी दिखा ते मीडिया दा बहुत वड्डा योगदान है इस चीजा च जे मीडिया इहो जे मसलियां नू लेके भी आंदा है पर किते ना किते सारे अज परफेक्शन नहीं हुंदी जड़ा मेरा कंसर्न सिर्फ एक जवान बच्ची नू लेके सी कि उंदा चेहरा मीडिया जे वर्जन ले रहे हो तुसी दिखाना चाहंदे हो उंदा बच्ची दा चेहरा ढकिया जाए किते ना किते गल सुनन दे विचार ये कि सारा प्रॉपर्टी नू लेके हो मसला है कहना सी उंदा कहना सी यस कहना सी कि जड़ा साली पहले उंदा जड़ा ब्रदर इन लॉ है हस्बैंड है दिल्ली रहंदा सी कुछ प्रॉपर कोठी नू किराए नू लेके पैसों नू लेके नाले उंदा एक होर कंसर्न सी जो मैनू एक बड़ा वाजिब लगा कि मेरे मैडम जवान बच्चे हो गए ने मैं लाइफ विच बड़ा स्ट्रगल किया ते मैं अपने बच्चियां नू एक अच्छी एजुकेशन देन पिछे जो एक पेरेंट्स दा इंडियन साडे पेरेंट्स दा एक कंसर्न हुंदा है कि अप्पा खादा
ਘੱਟ ਹੋਏ ਸਾਨੂੰ ਉਹ ਚੀਜ਼ ਨਾ ਮਿਲੀ ਹੋਈ ਪਰ ਆਪਾਂ ਆਪਣੇ ਬੱਚਿਆਂ ਨੂੰ ਅੱਛੀ ਲਾਈਫ ਦੇ ਸਕੀਏ। ਉਹ ਕਹਿੰਦਾ ਕਿ ਸਾਰਾ ਦਿਨ ਬੱਚੇ ਫੋਨ ਤੇ ਗੇਮਾਂ ਖੇਲਦੇ ਰਹਿੰਦੇ ਲੱਗੇ ਰਹਿੰਦੇ ਤੇ ਮੈਂ ਟੋਕਦਾ ਸਾਂ ਤੇ ਮਦਰ ਦਾ ਔਰ ਮਾਸੀ ਦਾ ਬਹੁਤ ਇੰਟਰਫੇਰੈਂਸ ਸੀ ਉਹ ਚੀਜ਼ ਨੂੰ ਲੈ ਕੇ ਸਾਡੇ ਆਪਸ ਵਿੱਚ ਝਗੜੇ। ਉਹ ਕਹਿੰਦੇ ਕਿ ਸਾਹਮਣੇ ਵਾਲੀ ਕੋਠੀ ਨੂੰ ਲੈ ਕੇ ਵਿਵਾਦ ਹੈ ਜਿੱਥੇ ਉਹ ਰਹਿੰਦੇ ਸੀ ਉਹਨਾਂ ਜੀ। ਉਹ ਕਹਿੰਦਾ ਕਿ ਕੋਠੀ ਕਿਰਾਏ ਤੇ ਦੇਣੀ ਸੀ ਮੈਂ ਦੇਖੋ ਕਹਿੰਦਾ ਮੇਰੀ ਬਹੁਤ ਸਾਰੀ ਚੀਜ਼ਾਂ ਵਾਈਫ ਦੇ ਨਾਮ ਹੀ ਨੇ ਬੱਚਿਆਂ ਦੇ ਨਾਮ ਹੀ ਨੇ ਉਹਨਾਂ ਲਈ ਤਾਂ ਕਰ ਰਿਹਾ ਵਾਂ ਪਰ ਇੱਕ ਆਦਮੀ ਦਾ ਬੈਲੈਂਸ ਕਰਨਾ ਹੋਰ ਵਾਈਫ ਨੂੰ ਪੁੱਛਣਾ ਤੇ ਕੋਈ ਇੱਕ ਕਹਿੰਦੇ ਚ ਗੁਨਾਹ ਨਹੀਂ ਹੈ। ਦੇਖੋ ਹਲੇ ਤੇ ਉਹਨਾਂ ਦੀ ਵਾਈਫ ਸਾਡੇ ਕੋਲ ਆਈ ਨੀ ਨਾ ਉਹਨਾਂ ਦਾ ਸਾਡੇ ਕੋਲ ਸਟੇਟਮੈਂਟ ਆਈ ਨਾ ਵਰਜ਼ਨ ਆਇਆ ਤੇ ਇਹਦੇ ਬਾਰੇ ਚ ਆਪਾਂ ਇਹ ਨੀ ਕਹਿ ਰਹੇ ਕਿ ਉਹਦੀ ਵਾਈਫ ਗਲਤ ਹੈ ਜੇ ਅੱਜ ਨਹੀਂ ਆਈ ਖਾਲੀ ਹੁਸੈਨਪੁਰੀ ਆਇਆ ਤੇ ਆਪਾਂ ਇਹ ਨੀ ਕਹਿ ਰਹੇ ਕਿ ਉਹ ਖੁਦ ਠੀਕ ਹੈ ਖੁਦ ਠੀਕ ਹੈ ਆਪਾਂ ਉਹਨਾਂ ਦੀ ਸਟੇਟਮੈਂਟ ਤੁਹਾਨੂੰ ਦੱਸ ਰਹੇ ਹਾਂ ਕਿ ਉਹਨਾਂ ਦੀ ਇਹ ਸਟੇਟਮੈਂਟ ਸੀ ਇਹ ਵਰਜ਼ਨ ਸੀ ਪਰ ਅੱਜ ACP ਕ੍ਰਾਈਮ ਜਲੰਧਰ ਨੂੰ ਹਾਲੇ ਹੁਣੇ ਇਮੀਡੀਏਟਲੀ ਇੰਸਟਰਕਸ਼ਨਸ ਦਿੱਤੀਆਂ ਜਾ ਰਹੀਆਂ ਨੇ ਕਿ ਇਮੀਡੀਏਟਲੀ ਇੱਕ ਤੇ ਉਹ ਆਪਣੇ ਬੱਚਿਆਂ ਤੋਂ ਮਿਲਣ ਤੋਂ ਉਹਨੂੰ ਕੋਈ ਨਹੀਂ ਰੋਕ ਸਕਦਾ ਬੱਚੇ ਆਈ ਥਿੰਕ 15-16 ਸਾਲ ਦੀ ਉਹਨਾਂ ਦੀ ਬੇਟੀ ਹੈ ਜੋ ਕਿ ਮੈਂ ਸੋਸ਼ਲ ਮੀਡੀਆ ਤੇ ਦੇਖੀ ਤੇ ਮਿਲਵਾਇਆ ਜਾਏ ਬੱਚਿਆਂ ਨੂੰ ਮਿਲਣ ਤੋਂ ਇੱਕ ਵਾਈਫ ਨੇ ਕੋਈ ਇਨ ਰਿਟਨ ਕੰਪਲੇਂਟ ਨਹੀਂ ਦਿੱਤੀ ਜੇ ਉਹਨੂੰ ਕੋਈ ਇਸ਼ੂਜ਼ ਹੈ ਕਮਿਸ਼ਨ ਨੂੰ ਲੋਕਲ ਪੁਲਿਸ ਸਟੇਸ਼ਨ ਵਿੱਚ ਵੁਮਨ ਸੈੱਲ ਵਿੱਚ ਕੰਪਲੇਂਟ ਦੇ ਸਕਦੇ ਹੈ। ਜਲੰਧਰ ਦੇ ਵਿੱਚ ਉਹਨਾਂ ਦੇ ਬੱਚੇ ਨੇ ਸਟੇਟਮੈਂਟ ਦਿੱਤੀ ਹੈ ਕਿ ਉਹਨਾਂ ਨੇ ਕੁੱਟਮਾਰ ਨਹੀਂ ਕੀਤੀ ਉਹਨਾਂ ਦੇ ਨਾਲ ਪਹਿਲੇ ਉਹ ਕਹਿੰਦੇ ਹਾਂ ਯੈਸ ਇੱਕ ਹੈ ਉਹਨਾਂ ਨੇ ਮੈਨੂੰ ਦੱਸਿਆ ਕਿ CDPO ਨੇ ਸਟੇਟਮੈਂਟ ਲਿੱਤੀ ਹੈ ਉਹਦੇ ਬੱਚੇ ਨੇ ਕੋਈ ਮੇਰੇ ਖਿਲਾਫ ਵਰਜਨ ਨਹੀਂ ਦਿੱਤਾ ਐਂਡੀ ਆਪਾਂ ਪੂਰੀ ਇਨਕੁਆਇਰੀ ਕਰਾਂਗੇ ਦੁਬਾਰਾ ਤੋਂ ਬੱਚਿਆਂ ਦੀ ਪ੍ਰਾਈਵੇਸੀ ਰੱਖ ਕੇ ਉਹਨਾਂ ਦੀ ਬੱਚਿਆਂ ਦੀ ਸਟੇਟਮੈਂਟ ਜ਼ਰੂਰ ਲਿੱਤੀ ਜਾਏਗੀ। ਸਾਲੀ ਦਾ ਰੋਲ ਹੈਗਾ ਤੇ ਉਹਨਾਂ ਦੇ ਉੱਤੇ ਕੀ ਕਾਰਵਾਈ ਹੋਏਗੀ ਕਾਰਵਾਈ ਦੇਖੋ ਅਗਰ ਬੱਚੇ ਸਾਨੂੰ ਸਟੇਟਮੈਂਟ ਦਿੰਦੇ ਨੇ ਔਰ ਜੇ ਸਾਨੂੰ ਨਜ਼ਰ ਆਇਆ ਕਿ ਇੱਕ ਪ੍ਰੋਮੀਨੈਂਟ ਬੰਦੇ ਨੂੰ ਔਰ ਲੇਡੀਜ਼ ਵੀ ਮੈਨੂੰ ਜੋ ਇੱਕ IO ਨੇ ਦੱਸਿਆ ਕਿ ਉਹਨਾਂ ਦੀ ਵਾਈਫ ਨਾਲ ਜਦੋਂ ਗੱਲ ਕੀਤੀ ਉਹਨੂੰ ਸਾਡੀ ਸਬ ਇੰਸਪੈਕਟਰ SHO ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਉਹਨੇ ਐਗਰੀ ਕੀਤਾ ਉਹ ਤਿਆਰ ਸੀ ਕਿ ਠੀਕ ਹੈ ਇਹਨਾਂ ਚੀਜ਼ਾਂ ਨੂੰ ਸਮਝਣ ਨੂੰ ਤਿਆਰ ਸੀ ਪਰ ਸਾਲੀ ਦਾ ਬਹੁਤ ਇਨਫਲੂਐਂਸ ਸੀ ਇਸ ਚੀਜ਼ ਨੂੰ ਦੇਖਾਂਗੇ। ਕੁਐਸਚਨ ਹੈ ਜੀ ਸਮਾਜਿਕ ਤੌਰ ਤੇ ਸੀ ਗੱਲ ਕਰੀਏ ਜਿਵੇਂ ਤੁਸੀਂ ਹਮੇਸ਼ਾ ਕਹਿੰਦੇ ਰਹਿੰਦੇ ਕਿ ਹਮੇਸ਼ਾ ਔਰਤਾਂ ਸਹੀ ਨਹੀਂ ਹੁੰਦੀਆਂ ਉਹ ਵੀ ਕਹਿ ਰਹੇ ਜੀ ਤੇ ਤੁਹਾਨੂੰ ਇਸ ਤੋਂ ਕੀ ਨਿਕਲਣਾ ਹੈ ਕਿ ਸਮਾਜ ਸਾਡਾ ਕਿੱਧਰ ਨੂੰ ਜਾ ਰਿਹਾ ਸੀ ਸਭੇ ਸਮਾਜ ਦੇ ਲੋਕ ਹੈਗੇ ਆ ਕਿ ਜਿਹੜਾ ਸੋਹਰੇ ਘਰ ਦੇ ਵੀ ਜਖਮ ਦਾ ਜਿਵੇਂ ਕਿ ਗਰੀਬ ਦੇ ਘਰ ਦੇ ਵਿੱਚ ਉਹਦੇ ਕਾਰਨ ਇਹਦੇ ਕੀ ਸੰਬੰਧ ਬਹੁਤ ਵੱਡੀ ਗੱਲ ਇਹ ਹੈ ਬਹੁਤ ਸੋਹਣੀ ਗੱਲ ਤੁਸੀਂ ਕੀਤੀ ਹੈ ਤੁਹਾਡੇ ਨਾਲ ਪਹਿਲੇ ਵੀ ਡਿਸਕਸ਼ਨ ਹੁੰਦਾ ਰਹਿੰਦਾ ਸਾਰੇ ਮੀਡੀਆ ਦੇ ਤੁਸੀਂ ਲੋਕ ਬਹੁਤ ਸਪੋਰਟ ਕਰਦੇ ਹੋ ਔਰ ਮੈਂ ਇਸ ਚੀਜ਼ ਨੂੰ ਬੈਲੈਂਸ ਕਰਨ ਦੀ ਅੱਜ ਕੱਲ੍ਹ ਦੇ ਸਾਡੇ ਬੱਚਿਆਂ ਨੂੰ ਬੈਲੈਂਸ ਕਰਨ ਦੀ ਜ਼ਰੂਰਤ ਹੈ। ਹੋਰ ਇੱਕ ਗੱਲ ਕਹਾਂਗੀ ਕਿ ਪੇਰੈਂਟਸ ਦਾ ਇਨਫਲੂਐਂਸ ਸਿਸਟਰਸ ਦਾ ਰਿਸ਼ਤਿਆਂ ਵਿੱਚ ਨਾ ਪੇਰੈਂਟਸ ਦਾ ਇਨਫਲੂਐਂਸ ਜਾਂ ਤੇ ਆਪਣੇ ਬੱਚਿਆਂ ਦੀ ਸ਼ਾਦੀ ਨਾ ਕਰੋ ਜੇ ਬੱਚਿਆਂ ਨੂੰ ਜੀਵਨ ਵਿੱਚ ਅੱਗੇ ਵਧਾ ਰਹੇ ਹੋ ਉਹਨਾਂ ਨੂੰ ਬੈਲੈਂਸ ਕਰਨਾ ਸਿਖਾਓ। ਹੋਰ ਜੇ ਬੱਚਿਆਂ ਦੀ ਖੁਸ਼ੀ ਲਈ ਇਹ ਸਭ ਕੁਝ ਕਰ ਰਹੇ ਹੋ ਪਰਿਵਾਰਾਂ ਨੂੰ ਨਾਲ ਜੋੜ ਰਹੇ ਹੋ ਤਾਂ ਉਹਨਾਂ ਨੂੰ ਰਿਸ਼ਤਿਆਂ 'ਚ ਅੱਗੇ ਵੀ ਵਧਣ ਦਿਓ ਬਹੁਤ ਇਨਫਲੂਐਂਸ ਵੱਧ ਰਿਹਾ ਪਰਿਵਾਰਾਂ ਦਾ। ਇੱਕ ਗੱਲ ਸਾਹਮਣੇ ਆ ਰਹੀ ਸੀ ਕਿ ਉਹਨਾਂ ਦਾ UK ਦੇ ਵਿੱਚ ਵੀ ਵਿਆਹ ਹੋਇਆ ਪਿਆ ਉਹ UK ਦੇ ਵਿੱਚ ਵੀ ਬੱਚੇ ਹੈਗੇ ਆ ਕੁੜੀ ਹੈਗੀ ਹੈ ਅਫੇਅਰ ਵੀ ਉਹਨਾਂ ਦਾ ਸਬੂਤ ਦਿਓ ਨਾ ਸਬੂਤ ਦਿਓ ਕਾਰਵਾਈ ਪਰ ਇਹ ਗੱਲਾਂ ਤੁਹਾਡੇ ਸਾਹਮਣੇ ਆਈਆਂ ਨਹੀਂ ਮੇਰੇ ਸਾਹਮਣੇ ਕੋਈ ਉਹਨਾਂ ਦੀ ਵਾਈਫ ਨਹੀਂ ਨਾ ਆਈ ਮੈਂ ਤੁਹਾਨੂੰ ਇੱਕੋ ਗੱਲ ਬਾਰ-ਬਾਰ ਕਹਿ ਰਹੀ ਹਾਂ ਜੇ ਇਦਾਂ ਦਾ ਕੁਝ ਹੋਏਗਾ ਉਹਨਾਂ ਦੀ ਵਾਈਫ ਦੀ ਸਟੇਟਮੈਂਟ ਆਏ ਸਾਨੂੰ ਇਨ ਰਿਟਨ ਦੇ ਆਪਾਂ ਇਨਕੁਆਇਰੀ ਕਰਾਵਾਂਗੇ ਜੇ ਇਦਾਂ ਦਾ ਵੀ ਕੁਝ ਪਾਇਆ ਗਿਆ ਕਾਰਵਾਈ ਹੋਏਗੀ। ਹਾਲੇ ਤੇ ਦੇਖੋ ਅੱਜ ਆਪਾਂ ACP ਕ੍ਰਾਈਮ ਦੀ ਡਿਊਟੀ ਲਗਾ ਰਹੇ ਆ ਉਹ ਇਨਵੈਸਟੀਗੇਸ਼ਨ ਕਰਨਗੇ ਸਾਨੂੰ ਰਿਪੋਰਟ ਦੇਣਗੇ 3-4 ਦਿਨ ਵਿੱਚ ਤੁਹਾਨੂੰ ਮੀਡੀਆ ਨੂੰ ਸਭ ਤੋਂ ਪਹਿਲਾਂ ਆਪਾਂ ਇਨਫੋਰਮ ਕਰਾਂਗੇ ਨੈਕਸਟ ਹੀਅਰਿੰਗ। ਉਸ ਮਾਮਲੇ ਸਾਡੇ ਕੋਲ ਹਾਲੇ ਰਿਪੋਰਟ ਨਹੀਂ ਆਈ ਤੁਹਾਨੂੰ ਸਭ ਨੂੰ ਪਤਾ ਹੀ ਹੈ ਸਰਕਾਰ ਦਾ ਆਪਣਾ ਉਹ ਕੁਛ ਪ੍ਰੋਬਲਮਸ ਚੱਲ ਰਹੀਆਂ ਨੇ ਉਮੀਦ ਹੈ ਆ ਜਾਏਗੀ ਜਲਦੀ ਰਿਪੋਰਟ ਤੁਹਾਨੂੰ ਸਭ ਤੋਂ ਪਹਿਲਾਂ ਦਿੱਤੀ ਜਾਏ। ਫਿਲਹਾਲ ਅੱਜ ਜਿਹੜਾ ਇਕੱਲੇ ਜਿਹੜੇ ਲੈਬਰ ਹੁਸੈਨਪੁਰੀ ਜਿਹੜਾ ਆਪਣੇ ਜਿਹੜੇ ਵਕੀਲ ਦੇ ਨਾਲ ਵਿਸ਼ੇਸ਼ ਤੌਰ 'ਤੇ ਇੱਥੇ ਹਾਜ਼ਰ ਪਹੁੰਚੇ ਸੀ ਅਤੇ ਉਹਨਾਂ ਨੇ ਇੱਥੇ ਉਹ ਜਿਹੜਾ ਮਹਿਲਾ ਕਮਿਸ਼ਨ ਕੋਲ ਜਦੋਂ ਪੇਸ਼ ਹੋਏ ਅਤੇ ਰੋਣ ਵੀ ਲੱਗ ਗਏ ਅਤੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕੈਰੀਅਰ ਜਿਹੜਾ ਬਰਬਾਦ ਹੋ ਗਿਆ ਕਿਉਂਕਿ ਉਹਨਾਂ ਨੇ ਜਿਹੜਾ ਬੜੀ ਮਿਹਨਤ ਕਰਕੇ ਜਿਹੜਾ ਇਹ ਆਪਣਾ ਮਕਾਨ ਹਾਸਲ ਕੀਤਾ ਸੀਗਾ ਪਰ ਜਿਸ ਤਰ੍ਹਾਂ ਅੱਜ ਇੱਕ ਘਰੇਲੂ ਝਗੜੇ ਦੇ ਕਾਰਨ ਉਹਨੂੰ ਜਿਹੜਾ ਕਈ ਤਰ੍ਹਾਂ ਦੀਆਂ ਜਿਹੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੱਸ ਦਈਏ ਕਿ ਲੈਬਰ ਹੁਸੈਨਪੁਰੀ ਦਾ ਇੱਕ ਜਿਹੜਾ ਬੜਾ ਮਸ਼ਹੂਰ ਗੀਤ ਸੀ ਜਿੰਨੇ ਤੇਰੀ ਗਾਨੀ ਦੇ ਮਣ ਕੇ ਉਹਨੇ ਤੇਰੇ ਯਾਰ ਬੇਲੀਏ ਅਤੇ ਹੁਣ ਇਸ ਤਰ੍ਹਾਂ ਦਾ ਗਾਣਾ ਜਿਹੜਾ ਅੱਜ ਇਸ ਕਰਕੇ ਢੁੱਕਦਾ ਕਿਉਂਕਿ ਉਹਨਾਂ ਦੇ ਐਲੀਗੇਸ਼ਨ ਇਸ ਤਰ੍ਹਾਂ ਦੇ ਜਿਹੜੇ ਐਲੀਗੇਸ਼ਨ ਨੇ ਉਹਨਾਂ ਦੀ ਪਤਨੀ ਵੱਲੋਂ ਜਿਹੜਾ ਲੈਬਰ ਹੁਸੈਨਪੁਰੀ ਦੇ ਲਗਾਏ ਜਾਂਦੇ ਨੇ। ਫਿਲਹਾਲ ਅੱਜ ਇਕੱਲਾ ਜਿਹੜਾ ਲੈਬਰ ਹੁਸੈਨਪੁਰੀ ਜਿਹੜੇ ਨੇ ਮਨੀਸ਼ਾ ਗੁਲਾਟੀ ਕੋਲ ਪੇਸ਼ ਹੋ ਕੇ ਆਪਣਾ ਜਿਹੜਾ ਪੱਖ ਰੱਖਿਆ ਅਤੇ ਹੁਣ ਉਹਨਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਨੂੰ ਲੈ ਕੇ ਉਹਨਾਂ ਦੀ ਪਤਨੀ ਨੂੰ ਵੀ ਜਿਹੜਾ ਨੋਟਿਸ ਜਾਰੀ ਕੀਤਾ ਗਿਆ ਜਦੋਂ ਉਹ ਪੇਸ਼ ਹੁੰਦੇ ਨੇ ਅਤੇ ਉਹਨਾਂ ਦਾ ਪੱਖ ਜਾਣਨ ਤੋਂ ਬਾਅਦ ਹੀ ਜਿਹੜਾ ਕੋਈ ਨਾ ਕੋਈ ਇਸ ਮਾਮਲੇ 'ਚ ਜਿਹੜਾ ਸਪੱਸ਼ਟ ਤੌਰ 'ਤੇ ਫੈਸਲਾ ਦਿੱਤਾ ਜਾਊਗਾ। ਮੋਹਾਲੀ ਤੋਂ ਗੁਰਦੀਪ ਬੈਨੀਪਾਲ।
ਡੇਲੀ ਪੋਸਟ ਪੰਜਾਬੀ।